पहली पातशाही श्री गुरु नानक देव जी दे विआह पर्व नूं लै के जिथे बटाला समेत जिला प्रशासन और पुलिस प्रशासन पब्बा भार है उत्थे देखिया गया भी जिला प्रशासन दे नाल नाल पुलिस दी एक बहुत वड्डी जिम्मेदारी है एडे वड्डे समागम नूं वधिया तरीके नाल नेपड़े चाढ़ना, चाहे वह सुरक्षा की जिम्मेदारी है, चाहे ट्रैफिक है, बहुत कुछ है जिहड़ा पुलिस दे मोढ़िआं ते भार है। साडे नाल मौजूद ने बटाला जिला पुलिस दे SP गुरप्रीत सिंह गिल जी, उन्होंने जानना चाहवांगे भी वह किस तरह इस चुनौती नूं लैके चल रहे ने और की इंतजामात किए ने, यह सारी जानकारी हासिल करते हैं। ਤੁਹਾਡਾ ਸਵਾਗਤ SP ਸਾਹਿਬ। ਇਹ ਜਿਹੜੀ ਬਾਬੇ ਦੇ ਵਿਆਹ ਨੂੰ ਲੈ ਕੇ ਜਿੰਨਾ ਵੀ ਇੰਤਜ਼ਾਮ ਪੁਲਿਸ ਨੇ ਕੀਤਾ ਉਹਦੇ ਵੱਲੋਂ ਜਾਣਕਾਰੀ ਜੀ। ਸਭ ਤੋਂ ਪਹਿਲਾਂ ਤਾਂ ਸਾਡੇ SSP ਮੈਡਮ ਅਸ਼ਵਨੀ ਗੁਰਦਿਆਲ IPS ਜੀ ਵੱਲੋਂ ਅਤੇ ਸਾਡੀ ਸਮੂਹ ਬਟਾਲਾ ਪੁਲਿਸ ਦੇ ਵੱਲੋਂ ਸਾਰੀਆਂ ਹੀ ਸੰਗਤਾਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਲੱਖ ਲੱਖ ਵਧਾਈਆਂ ਹੋਣ। ਤੋ ਅੱਜ ਹੀ ਮਾਣਯੋਗ SSP ਸਾਹਿਬ ਵੱਲੋਂ ਸਮੂਹ ਆਫਿਸਰ ਸਾਹਿਬਾਨਾਂ ਨਾਲ ਅਤੇ ਸਾਡੇ ਸਾਰੇ ਇੰਚਾਰਜ ਸਾਹਿਬਾਨਾਂ ਦੇ ਨਾਲ ਜੋ ਮੇਲੇ ਦਾ ਸਿਕਿਉਰਿਟੀ ਦਾ ਪ੍ਰੋਗਰਾਮ ਬਣਿਆ ਉਹਦੀ ਡਿਟੇਲ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਅਸੀਂ ਇੱਕ ਜੋ ਵੀ ਸੁਰੱਖਿਆ ਦਾ ਸਾਰਾ 21 ਅਤੇ 22 ਤਰੀਕ ਨੂੰ ਜੋ ਖਾਸ ਤੌਰ 'ਤੇ ਜੋ ਮੇਲਾ ਜਿਹੜਾ 2 ਦਿਨ ਦਾ ਮੇਲਾ ਹੈ, ਇਸ ਤੋਂ ਇਲਾਵਾ ਵੀ ਸੰਗਤਾਂ ਪਹਿਲਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ ਅਤੇ ਅੱਗੇ ਵੀ ਇਹ ਕਈ ਦਿਨ ਚੱਲਦਾ ਹੈ। ਤੋ 21 ਤਰੀਕ ਨੂੰ ਸਭ ਤੋਂ ਪਹਿਲਾਂ ਜਿਹੜਾ ਬਰਾਤ ਦੇ ਰੂਪ 'ਚ ਨਗਰ ਕੀਰਤਨ ਸੁਲਤਾਨਪੁਰ ਲੋਧੀ ਤੋਂ ਆ ਰਿਹਾ, ਉਸ ਨੂੰ ਜਿਹੜਾ ਰਸਮੀ ਤੌਰ ਦੇ ਉੱਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਆਦੋ ਵਾਲੀ ਮਹਿਤੇ ਦੇ ਪਾਸ ਸਾਡੀ ਹੱਦ ਹੈ, ਉੱਥੋਂ ਅਸੀਂ ਰਸਮੀ ਤੌਰ 'ਤੇ ਰਿਸੀਵ ਕਰਾਂਗੇ। ਅਤੇ ਇਹਦੇ ਨਾਲ ਅਗਲੇ ਦਿਨ 22 ਤਰੀਕ ਨੂੰ ਨਗਰ ਕੀਰਤਨ ਗੁਰਦੁਆਰਾ ਕੰਧ ਸਾਹਿਬ ਤੋਂ ਡੇਰਾ ਸਾਹਿਬ ਤੋਂ ਨਿਕਲ ਕੇ ਸਾਰੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਚੱਲਣਾ ਹੈ। ਉਹਦੇ ਵੀ ਇਕੱਲੇ ਇਕੱਲੇ ਰੂਟ ਦੇ ਉੱਤੇ ਸਾਰੇ ਪ੍ਰਬੰਧ, ਟ੍ਰੈਫਿਕ ਦੀ ਵਿਵਸਥਾ, ਲੋਕਾਂ ਦੇ ਲਈ ਸਹਾਇਤਾ ਕੇਂਦਰ, ਸਿਵਲ ਪ੍ਰਸ਼ਾਸਨ ਦੇ ਨਾਲ ਰਲ ਕੇ ਮੈਡੀਕਲ, ਐਂਬੂਲੈਂਸ, ਫਾਇਰ ਸਰਵਿਸਿਜ਼, ਹਰ ਤਰ੍ਹਾਂ ਦੀਆਂ ਸਹੂਲਤਾਂ ਦੇਣ ਦੇ ਲਈ ਜਿਹੜਾ ਇੱਕ ਡਿਟੇਲਡ ਪ੍ਰੋਗਰਾਮ ਜਿਹੜਾ ਉਹ ਜਾਰੀ ਕੀਤਾ ਗਿਆ। ਦੇਖਣ 'ਚ ਆਇਆ ਵੀ ਬਟਾਲਾ ਪੁਲਿਸ ਜ਼ਿਲ੍ਹੇ ਦੀ ਪੁਲਿਸ ਜਿਹੜੀ ਕਾਫੀ ਦਿਨਾਂ ਤੋਂ ਪਿੱਛੋਂ ਦੇਖਿਆ ਜਾਏ ਤੇ ਬੜੀ ਜ਼ਿੰਮੇਦਾਰੀ ਨਾਲ ਇਹ ਸਾਰੇ ਪੁਆਇੰਟ ਬਣਾ ਰਹੀ ਹੈ। ਬੜੇ ਬੱਸ ਸਟੈਂਡ ਦਾ ਇਸ਼ੂ ਹੈ, ਟ੍ਰੈਫਿਕ ਦਾ ਇਸ਼ੂ ਹੈ, ਉਹ ਦੇਖਿਆ ਗਿਆ ਵੀ ਪੁਲਿਸ ਬੜੀ ਜ਼ਿੰਮੇਦਾਰੀ ਨਾਲ ਕੰਮ ਕਰੀ ਹੈ। ਬੱਸ ਸਟੈਂਡ ਦੀ ਕੀ ਰੂਪਰੇਖਾ ਰਹੇਗੀ, ਬਾਹਰੋਂ ਆਉਣ ਵਾਲਾ ਟ੍ਰੈਫਿਕ ਜਾਂ ਇੱਥੋਂ ਜਾਣ ਵਾਲਾ ਟ੍ਰੈਫਿਕ, ਉਹ ਸਾਰਾ ਦਾ ਜੀ ਟ੍ਰੈਫਿਕ ਇਹਦੇ ਵਿੱਚ ਖਾਸ ਜਿਹੜਾ ਸਾਡਾ ਬਟਾਲਾ ਹੈ ਸਿਟੀ ਹੈ, ਇਹ ਕਾਫੀ ਓਲਡ ਸਿਟੀ ਜਿਹੜਾ ਪਹਿਲਾਂ ਤੋਂ ਬਣਿਆ ਹੋਇਆ ਹੈ। ਸੜਕਾਂ ਅਤੇ ਗਲੀਆਂ ਜਿਹੜੀਆਂ ਦੀਆਂ ਕਾਫੀ ਇੰਟਰਨਲ ਬਾਜ਼ਾਰ ਦੇ ਵਿੱਚ ਭੀੜੀਆਂ ਨੇ, ਜਿੱਥੇ ਵਾਹਨ ਵਗੈਰਾ ਜਿਹੜੇ ਨਹੀਂ ਜਾ ਸਕਦੇ। ਸੋ ਜਿਹੜਾ ਬਟਾਲੇ ਦਾ, ਅਸੀਂ ਬਟਾਲੇ ਨੂੰ ਲਗਭਗ ਜਿਹੜਾ ਵੱਡੇ ਵਾਹਨਾਂ ਦੇ ਲਈ ਕੰਪਲੀਟਲੀ ਜਿਹੜਾ ਉਹ ਬੰਦ ਕਰ ਰਹੇ ਹਾਂ 21 ਅਤੇ 22 ਦੇ ਲਈ। ਮਾਣਯੋਗ DC ਸਾਹਿਬ ਨੂੰ ਜਿਹੜਾ ਇਹ ਰਿਕੁਐਸਟ ਕਰ ਦਿੱਤੀ ਗਈ ਅਤੇ 21 ਅਤੇ 22 ਦੇ ਲਈ ਜਿਹੜਾ ਮੁੱਖ ਬੱਸ ਸਟੈਂਡ ਹੈ ਇਹਨੂੰ ਇਹ ਜਿਹੜਾ ਓਪਰੇਸ਼ਨਲ ਨਹੀਂ ਰਹੇਗਾ। ਇਹਨਾਂ ਦੇ ਲਈ ਜਿਸ ਤਰ੍ਹਾਂ ਕਿ ਬਾਹਰੋਂ ਜਿੱਦਾਂ ਗੁਰਦਾਸਪੁਰ ਤੋਂ ਜਿਹੜੀਆਂ ਬੱਸਾਂ ਆਉਣਗੀਆਂ ਉਹ ਕੰਡਿਆਲ ਬਾਈਪਾਸ ਤੋਂ ਹੀ ਉੱਥੇ ਹੀ ਸਵਾਰੀਆਂ ਆਪਣੀਆਂ ਉਤਾਰ ਕੇ ਜਾਂ ਲੈ ਕੇ ਬਾਹਰੋਂ ਬਾਹਰ ਚਲੀਆਂ ਜਾਣਗੀਆਂ। ਜਿਹੜੀਆਂ ਅੰਮ੍ਰਿਤਸਰ ਤੋਂ ਬੱਸਾਂ ਆਉਣਗੀਆਂ ਉਹ ਸਾਡਾ ਪੁਰਾਣਾ ਅੰਮ੍ਰਿਤਸਰ ਬਾਈਪਾਸ ਹੈ ਉਹ ਉੱਥੋਂ ਤੱਕ ਹੀ ਆਉਣਗੀਆਂ। ਜਿਹੜੀਆਂ ਮਹਿਤਾ ਬਿਆਸ ਤੋਂ ਆਉਣਗੀਆਂ ਉਹ ਵੀ ਬਾਹਰ ਸਾਡੇ ਜਲੰਧਰ ਬਾਈਪਾਸ ਵਾਲਾ ਮੋੜ ਹੈ। ਇਸੇ ਤਰ੍ਹਾਂ ਕਾਹਨੂੰਵਾਨ ਤੋਂ ਆਉਣ ਵਾਲੀਆਂ ਜਿਹੜੀਆਂ ITI ਕਾਲਜ ਤੱਕ ਹੀ ਸੀਮਿਤ ਰਹਿਣਗੀਆਂ। ਉੱਥੇ ਅਸੀਂ ਟੈਂਪਰੇਰੀ ਬੱਸ ਸਟੈਂਡ ਦੀ ਮਾਣਯੋਗ DC ਸਾਹਿਬ ਨੂੰ ਰਿਕੁਐਸਟ ਕੀਤੀ ਹੈ। ਅਤੇ ਸ਼ਹਿਰ ਦੇ ਵਿੱਚ ਅਸੀਂ ਛੋਟੇ ਵਹੀਕਲ ਜਿਹੜੇ ਸਾਡੀਆਂ 15 ਪਾਰਕਿੰਗਸ ਨੇ ਆਊਟਰ ਸਿਟੀ ਦੇ ਵਿੱਚ, 15 ਪਾਰਕਿੰਗਸ ਨੇ ਸਾਡੀਆਂ, ਸਾਡੀ ਦਾਣਾ ਮੰਡੀ ਹੈ, ਉਮਰਪੁਰਾ ਚੌਂਕ ਹੈ, ਉਸ ਤੋਂ ਬਾਅਦ ਅਰਮਾਨ ਪੈਲਸ ਹੈ ਅਤੇ ਬੋਧੇ ਦੀ ਖੂਹੀ। ਇਹ ਅਸੀਂ ਚਾਰੇ ਪਾਸੇ ਜਿਹੜੀਆਂ ਲਗਭਗ 15 ਕਾਰਾਂ ਵਾਸਤੇ, ਮੋਟਰਸਾਈਕਲਾਂ ਵਾਸਤੇ ਜਿਹੜੀ ਆ ਪਾਰਕਿੰਗ ਕੀਤੀ ਆ। ਇੰਟਰਨਲ ਸਿਟੀ ਜਿਹੜਾ ਕੰਪਲੀਟਲੀ ਵਹੀਕਲ ਫਰੀ ਰਹੇਗਾ। ਇਹ ਸਾਰਾ ਕੁਛ ਅਸੀਂ ਸੰਗਤ ਦੀ, ਕਿਉਂਕਿ ਸੰਗਤ ਦੇ ਜਿਹੜੀ ਆ ਠਾਠਾ ਮਾਰਦਾ ਘੱਟ ਆਉਂਦਾ ਹੈ, ਤਾਂ ਉਹਨਾਂ ਵਾਸਤੇ ਜਿਹੜਾ ਵਾ ਪੈਦਲ ਚੱਲਣ ਵਾਸਤੇ ਰਸਤੇ ਜਿਹੜੇ ਫਰੀ ਕੀਤੇ ਗਏ ਨੇ। SP ਸਾਹਿਬ ਦੇਖਣ 'ਚ ਆ ਵੀ ਹਰ ਸਾਲ ਕੁਝ ਹੁੱਲੜਬਾਜ, ਮਤਲਬ ਇਹੋ ਜਿਹੇ ਬੰਦਿਆਂ ਨਾਲ ਜਾਂ ਇਹੋ ਜਿਹੇ ਵਿਅਕਤੀਆਂ ਨਾਲ ਨਜਿੱਠਣ ਲਈ ਪੁਲਿਸ ਨੇ ਕੀਤਾ ਜੀ? ਸਾਡੀ, ਅਸੀਂ ਤਾਂ ਸਾਰਿਆਂ ਨੂੰ ਸੰਗਤ ਦੇ ਰੂਪ ਵਿੱਚ ਮੰਨਦੇ ਹਾਂ, ਅਤੇ ਉਹਨਾਂ ਨੂੰ ਇਹ ਨੌਜਵਾਨਾਂ ਨੂੰ ਜਿਹਨਾਂ ਬੱਚੇ ਜਿਹੜੇ ਮੋਟਰਸਾਈਕਲ 'ਤੇ ਜਾਂ ਇੱਦਾਂ ਟਰੈਕਟਰਾਂ ਦੇ ਉੱਤੇ ਵੱਡੇ ਸਪੀਕਰ ਲਾ ਕੇ ਆਉਂਦੇ ਨੇ, ਸਾਡੀ ਇਹਨਾਂ ਨੂੰ, ਉਹਨਾਂ ਨੂੰ ਪਹਿਲਾਂ ਹੀ ਅਪੀਲ ਹੈ ਕਿ ਕਿਸੇ ਕਿਸਮ ਦੀ ਹੁੱਲੜਬਾਜ਼ੀ ਜਿਹੜੀ ਆ ਉਹ ਨਹੀਂ ਕਰਨ ਦਿੱਤੀ ਜਾਵੇਗੀ। ਅਤੇ ਇਹਨਾਂ ਨੂੰ ਇਹ ਸਾਰੇ ਜਿੰਨੇ ਜਿਹੜੇ ਟਰੈਕਟਰ ਵਗੈਰਾ ਨੇ ਜਿਹਨਾਂ ਦੇ ਉੱਤੇ ਸਪੀਕਰ ਵਗੈਰਾ ਉੱਚੀ ਆਵਾਜ਼ 'ਚ ਲੱਗੇ, ਬਿਲਕੁਲ ਮਨਾਹੀ ਹੈ। ਇਹਨਾਂ ਨੂੰ ਅਸੀਂ ਸਿਟੀ ਦੇ ਵਿੱਚ ਬਾਹਰ ਅਸੀਂ ਐਂਟਰ ਹੀ ਨਹੀਂ ਕਰਨ ਦੇਣਾ ਕਿਸੇ ਕਿਸਮ ਦਾ ਕੋਈ। ਅਮਨ ਅਮਾਨ ਦੇ ਨਾਲ ਲੋਕਾਂ ਨੂੰ ਜਿਹੜੀ ਆ ਸ਼ਾਂਤੀਪੂਰਕ ਵਧੀਆ ਢੰਗ ਦੇ ਨਾਲ ਮੇਲਾ ਜਿਹੜਾ ਵੇਖਣ ਦੇ ਲਈ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ।
ਐਸਪੀ ਸਾਹਿਬ ਤੁਹਾਡੇ ਤੋਂ ਪਹਿਲਾਂ ਵੀ ਕਈ ਅਫਸਰ ਜਿਹੜੇ ਬਾਬੇ ਦੇ ਵਿਆਹ ਤੇ ਜਿਹੜੀ ਸੇਵਾ ਉਹ ਸੇਵਾ ਕਹਿੰਦੇ ਡਿਊਟੀ ਨਹੀਂ ਹੈ ਵੀ ਇਹ ਸੇਵਾ, ਤੁਸੀਂ ਕੀ ਸਮਝਦੇ ਹੋ ਵੀ ਐਡੇ ਵੱਡੇ ਸਮਾਗਮ ਪਹਿਲੀ ਪਾਤਸ਼ਾਹ ਜੀ ਦੇ ਸੰਬੰਧਤ ਸਮਾਗਮ ਹੈ, ਤੁਸੀਂ ਇਹ ਜ਼ਿੰਮੇਦਾਰੀ ਨੂੰ ਕਿਵੇਂ ਦੇਖਦੇ? ਬਿਲਕੁਲ ਜੀ, ਸਾਡੇ ਅਸੀਂ ਭਾਗਾਂ ਵਾਲੇ ਹਾਂ ਕਿ ਸਾਨੂੰ ਇੱਥੇ ਇਹ ਮੌਕਾ ਮਿਲਿਆ ਹੈ ਇਸ ਸੇਵਾ ਨੂੰ ਕਰਨ ਵਾਸਤੇ। ਅਸੀਂ ਆਪਣੇ ਵੱਲੋਂ ਜਿਸ ਤਰ੍ਹਾਂ ਮੈਂ ਕਿਹਾ ਕਿ ਪਾਲਕੀ ਸਾਹਿਬ ਦਾ ਵੀ ਅਤੇ ਸੰਗਤ ਦਾ ਵੀ ਸਾਡੇ ਵੱਲੋਂ ਸਾਡੇ ਜਵਾਨਾਂ ਨੂੰ ਵੀ ਇਹੀ ਬਰੀਫਿੰਗ ਕੀਤੀ ਗਈ ਹੈ ਕਿ ਆਉਣ ਵਾਲੀ ਸੰਗਤ ਦੇ ਲਈ ਬੜਾ ਉਹਨਾਂ ਨੂੰ ਜੀ ਆਇਆਂ ਕਹਿਣਾ ਹੈ, ਉਹਨਾਂ ਨੂੰ ਸੇਵਾ ਭਾਵਨਾ ਦੇ ਨਾਲ ਅਸੀਂ ਡਿਊਟੀ ਕਰਨੀ ਆ। ਸਾਡੇ ਜਵਾਨਾਂ ਨੇ ਤੁਸੀਂ ਦੇਖਿਓ ਕਿ ਇਹਨਾਂ ਨੇ 16-16 ਘੰਟੇ ਜਿਹੜੀ ਆ ਆਪਣੀ ਇੱਛਾ ਦੇ ਨਾਲ ਇਹਨਾਂ ਨੇ ਡਿਊਟੀ ਕਰਨੀ ਆ, ਪਾਲਕੀ ਸਾਹਿਬ ਦੇ ਨਾਲ ਨੰਗੇ ਪੈਰੀ ਵੀ ਕਰਦੇ ਨੇ। ਸੋ ਸਾਡੇ ਲਈ ਇਹ ਸੇਵਾ ਦਾ ਮੌਕਾ, ਸੰਗਤ ਸਾਡੇ ਲਈ ਜਿਹੜੀ ਆ ਉਹ ਰੱਬ ਦਾ ਰੂਪ ਆ, ਅਤੇ ਅਸੀਂ ਜਿਹੜਾ ਵਚਨਬੱਧ ਉਹਨਾਂ ਦੀ ਸੁਰੱਖਿਆ ਦੇ ਲਈ। ਕੁਝ ਬਾਹਰਲੇ ਜ਼ਿਲ੍ਹਿਆਂ 'ਚ ਵੀ ਪੁਲਿਸ ਮੰਗਾਈ ਗਈ ਹੈ ਜੀ? ਹਾਂਜੀ, ਸਾਡੀ ਜਿਹੜੀ ਆਪਣੀ ਸਾਡੀ ਲਗਭਗ 2000 ਦੀ ਤੈਨਾਤੀ ਹੈਗੀ ਸਾਡੀ ਫੋਰਸ ਦੀ, ਲਗਭਗ ਸਾਰੀ ਫੋਰਸ ਕੁਛ ਖਾਸ ਪੁਆਇੰਟਾਂ ਨੂੰ ਜਿਹੜੇ ਬਾਹਰ ਸਾਡੀ ਡਿਊਟੀ ਚੱਲੇਗੀ ਥਾਣਿਆਂ ਦੇ ਵਿੱਚ, ਜ਼ਿਆਦਾਤਰ ਫੋਰਸ ਜਿਹੜੀ ਇੱਥੇ ਲੱਗੇਗੀ, ਬਾਹਰੋਂ ਵੀ ਲਗਭਗ 600-700 ਬੰਦਾ ਅਤੇ ਆਫਿਸਰਸ ਵੀ ਜਿਹੜੇ ਆ ਉਹ ਬਾਹਰੋਂ ਡਿਮਾਂਡ ਕੀਤੇ ਨੇ। ਕੁਛ ਟੀਮਾਂ ਜਿਹੜੀਆਂ ਸਪੈਸ਼ਲ ਸਾਡੀਆਂ ਕੋਈ ਐਂਟੀ ਸਾਬੋਟੇਜ ਟੀਮਸ ਹੈਗੀਆਂ ਨੇ, ਕੋਈ ਡੋਗ ਸਕੁਆਡ ਸੁਰੱਖਿਆ ਦੇ, ਕੁਛ ਟ੍ਰੈਫਿਕ ਦੇ, ਇਹ ਸਾਰੇ ਕੁਛ ਇਕਵਿਪਮੈਂਟ ਅਤੇ ਫੋਰਸ ਜਿਹੜੀ ਆ ਬਾਹਰੋਂ ਵੀ ਆ ਰਹੀ ਹੈ। ਬਟਾਲਾ ਪੁਲਿਸ ਵੱਲੋਂ ਕਿੱਥੇ ਸਵਾਗਤ ਕੀਤਾ ਜਾ ਰਿਹਾ ਜੀ? ਬਟਾਲਾ ਪੁਲਿਸ ਵੱਲੋਂ ਇੱਕ ਤਾਂ ਰਸਮੀ ਤੌਰ 'ਤੇ ਰਿਸੀਵ ਕੀਤੀ ਜਾਏਗੀ ਬਰਾਤ ਨੂੰ, ਅਤੇ ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਮੁਖੀ ਸਾਰੇ ਉੱਥੇ, ਸਿਵਲ ਦੇ ਡੀਸੀ ਸਾਹਿਬ ਵੀ ਆਉਣਗੇ, SSP ਸਾਹਿਬ ਵੀ ਆਉਣਗੇ। ਇਹਦੇ ਨਾਲ ਦੇ ਨਾਲ ਹੀ ਸਾਡੇ ਮਾਨਯੋਗ SSP ਸਾਹਿਬ ਦੇ ਦਫ਼ਤਰ ਦੇ ਅੱਗੋਂ ਵੀ ਜਦੋਂ ਨਗਰ ਕੀਰਤਨ ਲੰਘੇਗਾ ਉੱਥੇ ਵੀ ਜਿਹੜੀ ਪੁਲਿਸ ਵੱਲੋਂ ਸਲਾਮੀ ਦਿੱਤੀ ਜਾਵੇਗੀ ਅਤੇ ਨਗਰ ਕੀਰਤਨ ਦਾ ਸਵਾਗਤ ਕੀਤਾ ਜਾਵੇਗਾ। ਸੋ ਇਹ ਸਨ ਬਟਾਲਾ ਪੁਲਿਸ ਦੇ SP ਗੁਰਪ੍ਰੀਤ ਸਿੰਘ ਜੀ ਗਿੱਲ, ਜਿਨ੍ਹਾਂ ਨੇ ਸਾਨੂੰ ਪੂਰੇ ਹੀ ਸਮਾਗਮ ਦੀ ਰੂਪਰੇਖਾ ਦੱਸੀ ਹੈ, ਪੁਲਿਸ ਦੀ ਡਿਊਟੀ ਔਰ ਸਭ ਤੋਂ ਵੱਡੀ ਜ਼ਿੰਮੇਦਾਰੀ ਹੈ ਵੀ ਟ੍ਰੈਫਿਕ ਨੂੰ ਕਿੱਦਾਂ ਸਾਂਭਿਆ ਜਾਏਗਾ, ਕਿਹੜੇ ਰੂਟ ਤੋਂ ਬੱਸਾਂ ਕਿੱਥੇ ਜਾਣਗੀਆਂ। ਅਸੀਂ ਤੇ ਚੁਣੌਤੀ ਦੀ ਗੱਲ ਕਰਨ ਆਏ ਸੀ ਬਟਾਲਾ ਪੁਲਿਸ ਨਾਲ, ਲੇਕਿਨ ਉਹਨਾਂ ਨੇ ਆਪਣਾ ਸੇਵਾ ਭਾਵ ਵੀ ਦੱਸਿਆ, ਆਪਣੇ ਆਪ ਨੂੰ ਇਹ ਵੀ ਦੱਸਿਆ ਵੀ ਅਸੀਂ ਬੜੇ ਮਤਲਬ ਫਖਰ ਮਹਿਸੂਸ ਕਰਦੇ ਹਾਂ ਵੀ ਅਸੀਂ ਬਾਬਾ ਜੀ ਦੇ ਵਿਆਹ ਦੀ ਡਿਊਟੀ ਨਿਭਾ ਰਹੇ ਹਾਂ। ਇਹ ਸੀ ਪੁਲਿਸ ਦੀ ਜਾਣਕਾਰੀ। ਕੈਮਰਾਮੈਨ ਬੰਟੀ ਦੇ ਨਾਲ ਨੀਰੇ ਲੂਥਰਾ, ਬਟਾਲਾ।